ਕਾਂਗਰਸ ਜੁਆਇਨ ਕਰ ਲਈ ਬਾਈ। ਕਾਂਗਰਸ ਤਾਂ 1984 ਉਹਨਾਂ ਦੀ ਕਤਲਾਂ ਦੀ ਜ਼ਿੰਮੇਵਾਰ ਹੈ, ਸਿੱਖ ਕਤਲਿਆਂ ਦੇ ਵਿੱਚ ਉਹ ਉਹਨਾਂ ਦਾ ਹਿੱਸਾ ਰਿਹਾ। ਕੀ ਜਿਹੜੇ ਅੱਜ ਪੰਥਕ ਬਣੇ ਫਿਰਦੇ ਆ, ਕੀ ਉਹਨਾਂ ਨੇ 84 ਦੇ ਕਤਲਿਆਂ ਦੇ ਵਿੱਚ ਉਹਨਾਂ ਦਾ ਹਿੱਸਾ ਨਹੀਂ ਹੈਗਾ? ਤੁਸੀਂ ਇਹ ਕਹਿ ਰਹੇ ਹੋ ਵੀ 1984 ਦਾ ਕਤਲੇਆਮ ਹੋ ਗਿਆ ਜੀ, ਸਲਾਨਾ ਹੋ ਗਿਆ, ਤੂੰ ਭੁੱਲ ਗਿਆ, ਤੂੰ ਗਦਾਰੀ ਕੀ। 1984 ਤੋਂ ਬਾਅਦ ਤਿੰਨ ਵਾਰੀ ਸਰਕਾਰ ਬਣ ਗਈ ਕਾਂਗਰਸ ਦੀ, ਅਤੇ ਤਿੰਨ ਵਾਰੀ ਸਰਕਾਰ ਬਣਾਉਣ ਵਾਲੇ ਉਹ ਗਦਾਰ ਨੇ ਜਾਂ ਮੈਂ ਗਦਾਰ? ਇੱਕ ਪਾਰਟੀ ਨੇ ਹੋਰ ਅਪਰੋਚ ਕਰਿਆ ਸੀ ਉਹਨੂੰ, ਉਹਦੇ ਨਾਲ ਜੇ ਕਹਿਣ ਰਲਦਾ ਫਿਰ ਤੁਸੀਂ ਕਹਿਣਾ ਸੀ ਕਿਸਾਨਾਂ ਦੇ ਵਿਰੋਧੀ ਹੈ, ਇਹ ਇੰਨੇ ਕਿਸਾਨ ਮਰੇ ਯਾਰ ਤੂੰ ਇਹਨਾਂ ਨਾਲ ਰਲ ਗਿਆ, ਫਿਰ ਵੀ ਗਦਾਰ। ਇੱਕ ਪਾਰਟੀ ਹੋਰ ਸੀ, ਉਹਨੂੰ ਤੁਸੀਂ RSS ਦੀ ਬੀ ਟੀਮ ਕਹਿੰਦੇ ਹੋ, ਉਹਦੇ ਨਾਲ ਰਲ ਗਿਆ, ਫਿਰ ਵੀ ਕਰਨਾ ਉਹ ਜਾਂ ਤਾਂ ਫਲਾਨਾ। ਜੇ ਕੁਛ ਚੰਗੇ ਬੰਦੇ ਹੋਣ ਉਸ ਚੀਜ਼ ਨੂੰ ਰੋਕ ਸਕਣ, ਠੀਕ ਹੈ, ਅਤੇ ਉਹ ਚੰਗਿਆਂ ਦੇ ਵਿੱਚੋਂ ਤੁਸੀਂ ਵੀ ਆ ਸਕਦੇ ਹੋ, ਆਓ ਤੁਸੀਂ ਸਿਸਟਮ ਕਲੀਅਰ ਕਰੀਏ, ਸਾਫ਼ ਕਰੀਏ, ਖੜੋ ਵੋਟਾਂ ਦੇ ਵਿੱਚ। ਬੀਤੀ ਕੱਲ੍ਹ ਕਾਂਗਰਸ 'ਚ ਸ਼ਾਮਿਲ ਹੋਣ ਮਗਰੋਂ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਨੇ ਲਾਈਵ ਹੋ ਕੇ ਵਿਰੋਧੀਆਂ ਨੂੰ ਮੋੜਵੇਂ ਜਵਾਬ ਦਿੱਤੇ ਨੇ। ਜੀ ਹਾਂ, ਸਿੱਧੂ ਮੂਸੇਵਾਲੇ ਨੇ ਇੰਸਟਾਗ੍ਰਾਮ 'ਤੇ ਲਾਈਵ ਹੋ ਕੇ ਆਪਣਾ ਪੱਖ ਰੱਖਿਆ ਹੈ। ਸਿੱਧੂ ਮੂਸੇਵਾਲੇ ਨੇ ਕਿਹਾ ਹੈ ਕਿ ਜੇਕਰ ਉਹ ਕਾਂਗਰਸ ਛੱਡ ਕੇ ਦੂਜੀ ਪਾਰਟੀ 'ਚ ਚਲੇ ਜਾਂਦੇ ਤਾਂ ਲੋਕਾਂ ਨੇ ਕਹਿਣਾ ਸੀ ਕਿ ਉਹ ਬੇਅਦਬੀ ਵਾਲਿਆਂ ਨਾਲ ਤੁਰਿਆ ਫਿਰਦਾ ਹੈ। ਉਹਨੇ ਕਿਹਾ ਕਿ ਜੇਕਰ ਉਹ ਭਾਜਪਾ 'ਚ ਜਾਂਦੇ ਤਾਂ ਲੋਕਾਂ ਨੇ ਕਹਿਣਾ ਸੀ ਕਿ ਇਹ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ। ਲਾਈਵ ਮੈਂ ਹੋਣਾ ਸੀ, ਲਾਈਵ ਕੋਈ ਮੈਂ ਕਿਸੇ ਨੂੰ ਸਫਾਈ ਦੇਣ ਵਾਸਤੇ ਜਾਂ ਸਹੀ ਬਣਨ ਵਾਸਤੇ, ਸੱਚਾ ਬਣਨ ਵਾਸਤੇ ਜਾਂ ਪੋਚੇ ਮਾਰਨ ਵਾਸਤੇ ਮੈਂ ਲਾਈਵ ਨਹੀਂ ਹੋਇਆ। ਮੇਰੇ ਨਾਲ ਥੋੜ੍ਹੇ ਬਹੁਤ ਲੋਕ ਜੁੜੇ ਨੇ ਜਿਨ੍ਹਾਂ ਨੇ ਪਿਆਰ ਕਰਕੇ ਮੈਂ ਇੱਥੇ ਬੈਠਾ, ਅਤੇ ਜਿਹੜੇ ਜਿਨ੍ਹਾਂ ਨਾਲ ਮੇਰੇ ਦਿਲੋਂ ਰਿਸ਼ਤਾ ਹੈ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਮੇਰਾ ਇੱਕ ਫਰਜ਼ ਬਣਦਾ ਵੀ ਮੈਂ ਉਹਨਾਂ ਨੂੰ ਜੋ ਜੋ ਉਹਨਾਂ ਦੇ ਕੁਐਸਚਨ ਨੇ ਅਤੇ ਉਹਨਾਂ ਨੂੰ ਮੈਂ ਕਲੀਅਰ ਕਰਾਂ। ਕਿਉਂਕਿ ਇਹ ਨਹੀਂ ਹੈਗਾ ਵੀ ਮੈਂ ਇਕੱਲੇ ਹੀ ਹਾਂ ਜਾਂ ਮੈਂ ਇਕੱਲਾ ਸਾਰਾ ਕੁਛ ਕਰ ਲੂੰਗਾ, ਕਿਉਂਕਿ ਜਿਹੜੇ ਬੰਦੇ ਸ਼ੁਰੂ ਤੋਂ ਮੇਰੇ ਨਾਲ ਨੇ ਉਹਨਾਂ ਦਾ ਉਹਨਾਂ ਨੂੰ ਮੇਰਾ ਇਹ ਕਲੀਅਰ, ਜਿਨ੍ਹਾਂ ਨੇ ਮੈਨੂੰ ਹੁਣ ਤੱਕ ਸਪੋਰਟ ਕੀਤਾ, ਉਹਨਾਂ ਨੂੰ ਕਲੀਅਰ ਕਰਨਾ ਬਣਦਾ ਸੀ ਵੀ ਇਹ ਕਿਉਂ ਕੀਤਾ ਜਾਂ ਕਿਉਂ ਨਹੀਂ ਕੀਤਾ। ਕੱਲ੍ਹ ਦੀਆਂ ਮੈਂ ਤਾਂ ਬੈਟਰਮੈਂਟ ਵਾਸਤੇ ਮੈਂ ਯਾਨੀ ਕਿ ਸੋਚ ਕੇ ਕੀਤਾ ਸੀ ਸਭ ਕੁਛ ਵੀ, ਹੈ ਨਾ, ਕੁਛ ਨਾ ਕੁਛ ਚੰਗਾ ਕਰਾਂਗੇ, ਹੈ ਨਾ ਬਾਈ। ਕਾਂਗਰਸ ਹੀ ਕਿਉਂ? ਸਾਰੇ ਜਵਾਬ ਦਿੰਦਾ ਮੇਰੇ, ਮੈਂ ਸਾਰੇ ਜਵਾਬ ਦਿੰਦਾ, ਇੱਕੋ ਇੱਕ ਗੱਲ ਦਾ ਜਵਾਬ ਦਿਓ, ਜਵਾਬ ਦੇਣ ਵਾਸਤੇ ਹੀ ਆਇਆ ਮੈਂ। ਕਿਉਂਕਿ ਜੋ ਤੁਸੀਂ ਬੈਠੇ ਹੋ ਉਹਨਾਂ ਨੂੰ ਇਕੱਲੇ ਇਕੱਲੇ ਬੰਦੇ ਨੂੰ ਯਾਨੀ ਕਿ ਮੈਂ ਕੱਲ੍ਹ ਦੀਆਂ ਸੁਣੀ ਰਿਹਾ ਸੀ, ਮੈਂ ਦੇਖ ਰਿਹਾ ਸੀ ਵੀ ਕੀ ਪ੍ਰਤੀਕਿਰਿਆ ਹੋ ਰਹੀ ਹੈ, ਅਤੇ ਮੈਨੂੰ ਇਸ ਚੀਜ਼ ਦਾ ਪਤਾ ਸੀ ਵੀ ਕੀ ਕੁਛ ਹੋਣਾ, ਕੀ ਕੁਛ ਗੱਲਾਂ ਹੋਣਗੀਆਂ, ਕੀ ਕੁਛ ਬੋਲਿਆ ਜਾਊਗਾ, ਹੈ ਨਾ, ਅਤੇ ਕਿਵੇਂ ਕਿਵੇਂ ਸਾਰੀਆਂ ਚੀਜ਼ਾਂ ਹੋਣਗੀਆਂ, ਮੈਨੂੰ ਸਾਰਾ ਕੁਛ ਪਤਾ ਸੀ ਉਸ ਚੀਜ਼ ਬਾਰੇ ਵੀ ਆਹ ਚੀਜ਼ਾਂ ਆਹ ਫੇਸ ਹੋਣਗੇ। ਅਤੇ ਮੈਨੂੰ 4 ਸਾਲ ਹੋ ਗਏ ਮੇਰੇ ਗਾਉਂਦੇ ਨੂੰ, ਅਤੇ ਮੈਂ ਇਹੀ ਕੁਛ ਹੀ ਦੇਖਿਆ ਲਾਈਫ ਦੇ ਵਿੱਚ, ਹੈ ਨਾ। ਸਭ ਤੋਂ ਪਹਿਲਾਂ ਮੈਨੂੰ ਕੱਲ੍ਹ ਦੇ ਯਾਨੀ ਕਿ ਸਭ ਤੋਂ ਵੱਡੇ ਸਰਟੀਫਿਕੇਟ ਜਿਹੜੇ ਮੈਂ ਇਹਨਾਂ ਤੋਂ ਗੁਜ਼ਾਰ ਹਾਂ ਬਾਈ, ਫਲਾਨਾ ਹੈਗਾ, ਕਿਹੜੀ ਗੱਲ ਤੋਂ ਗੁਜ਼ਾਰ ਹਾਂ ਬਾਈ, ਕਾਂਗਰਸ ਜੁਆਇਨ ਕਰ ਲਈ ਬਾਈ। ਕਾਂਗਰਸ ਤਾਂ 1984 ਉਹਨਾਂ ਦੀ ਕਤਲਾਂ ਦੀ ਜ਼ਿੰਮੇਵਾਰ ਹੈ, ਸਿੱਖ ਕਤਲਿਆਂ ਦੇ ਵਿੱਚ ਉਹ ਉਹਨਾਂ ਦਾ ਹਿੱਸਾ ਰਿਹਾ। ਪਹਿਲੀ ਗੱਲ ਮੈਂ ਪੁੱਛਣਾ ਚਾਹੁੰਦਾ, ਸ਼ਾਇਦ ਜੇ ਕਿਸੇ ਮੇਰੇ ਵੀਰ ਨੇ ਧਿਆਨ ਨਾਲ ਪੜ੍ਹਿਆ ਹੋਵੇ, ਸਾਡਾ ਸਿੱਖਾਂ ਦਾ ਕਤਲੇਆਮ ਕੀਤਾ ਕਿਹਨੇ ਨਹੀਂ, ਕਿਹੜੇ ਕਿਹੜੇ ਬੰਦੇ ਅੱਜ ਜੋ ਪੰਥਕ ਬਣੇ ਬੈਠੇ ਨੇ, ਜੋ ਅੱਜ ਪੰਥਕ ਧਿਰਾਂ ਚਲਾ ਰਹੇ ਨੇ, ਕੀ ਉਹਨਾਂ ਨੇ ਸਾਡਾ ਕਤਲੇਆਮ ਨਹੀਂ ਕੀਤਾ? ਠੀਕ ਹੈ, ਚਲੋ ਇਹ ਜੋ ਚੀਜ਼ ਗਲਤ ਹੈ, ਦੇਖੋ ਆਲਵੇਜ਼ ਮੈਂ ਗਲਤ ਠੋਕ ਕੇ ਕਹੀ ਹੈ ਵੀ ਇਹ ਗਲਤ ਹੈ, ਅਤੇ ਅੱਗੇ ਵੀ ਕਹੂੰਗਾ, ਇੰਨੀ ਕੁ ਮੇਰੇ 'ਚ ਹਿੰਮਤ ਹੈਗੀ ਹੈ, ਠੀਕ ਹੈ, ਇੰਨਾ ਕੁ ਤੁਹਾਨੂੰ ਮੇਰਾ ਵੀ ਪਤਾ ਵੀ ਮੈਂ ਕਿਹੋ ਜਿਹੀ ਬਿਰਤੀ ਦਾ ਆਦਮੀ ਹਾਂ, ਠੀਕ ਹੈ ਨਾ। ਜੋ ਗਲਤ ਸੀ ਉਹ ਗਲਤ ਹੈ, ਅੱਜ ਵੀ ਗਲਤ ਹੈ ਅਤੇ ਕੱਲ੍ਹ ਨੂੰ ਵੀ ਗਲਤ ਰਹੋ, ਠੀਕ ਹੈ। ਜੇ ਕੱਲ੍ਹ ਨੂੰ ਵੀ ਕੁਛ ਮੇਰੇ ਨਾਲ ਦੇ ਕੁਛ ਗਲਤ ਕਰਨਗੇ ਤਾਂ ਮੈਂ ਉਹਨਾਂ ਨੂੰ ਵੀ ਠੋਕ ਕੇ ਕਹੂੰਗਾ ਵੀ ਇਹ ਗਲਤ ਹੈ, ਠੀਕ ਹੈ, ਅਤੇ ਇਸ ਚੀਜ਼ ਦੇ ਵਿੱਚ ਮੇਰਾ ਸਾਥ ਨਹੀਂ ਹੈਗਾ। ਕੀ ਜਿਹੜੇ ਅੱਜ ਪੰਥਕ ਬਣੇ ਫਿਰਦੇ ਆ, ਕੀ ਉਹਨਾਂ ਨੇ 84 ਦੇ ਕਤਲਿਆਂ ਦੇ ਵਿੱਚ ਉਹਨਾਂ ਦਾ ਹਿੱਸਾ ਨਹੀਂ ਹੈਗਾ? ਅਤੇ ਦੂਜੀ ਗੱਲ, ਤੁਸੀਂ ਇਹ ਕਹਿ ਰਹੇ ਹੋ ਵੀ 1984 ਦਾ ਕਤਲੇਆਮ ਹੋ ਗਿਆ ਜੀ, ਸਲਾਨਾ ਹੋ ਗਿਆ, ਤੂੰ ਭੁੱਲ ਗਿਆ, ਤੂੰ ਗਦਾਰੀ ਕੀਤੀ। ਮੈਂ ਤਾਂ ਪਾਰਟੀ ਕੱਲ੍ਹ ਜੁਆਇਨ ਕੀਤੀ ਹੈ ਵੀਰੇ, 21 ਕੱਲ੍ਹ ਕਿੰਨੀ ਤਰੀਕ ਸੀਗੀ, ਅਤੇ ਮੈਂ ਤਾਂ ਕੱਲ੍ਹ ਪਾਰਟੀ ਜੁਆਇਨ ਕਰੀ ਹੈ ਵੀਰੇ, 2021 ਦੇ ਵਿੱਚ ਆ ਕੇ। 1984 ਤੋਂ ਬਾਅਦ ਤਿੰਨ ਵਾਰੀ ਸਰਕਾਰ ਬਣ ਗਈ ਕਾਂਗਰਸ ਦੀ, ਅਤੇ ਤਿੰਨ ਵਾਰੀ ਸਰਕਾਰ ਬਣਾਉਣ ਵਾਲੇ ਉਹ ਗਦਾਰ ਨੇ ਜਾਂ ਮੈਂ ਗਦਾਰ ਹਾਂ, ਇਹ ਗੱਲ ਦੱਸੋ ਮੈਨੂੰ। ਪ੍ਰੋਪੋਗੰਡਾ ਨਾ ਕਰਿਆ ਕਰੋ ਮੇਰਾ ਵੀਰ, ਠੀਕ ਹੈ। ਜੇ ਚੀਜ਼ਾਂ ਤੁਹਾਡੇ 'ਤੇ ਆਉਣ ਲੱਗੀਆਂ, ਠੀਕ ਹੈ, ਅੱਜ ਕੱਲ੍ਹ ਆਪਾਂ ਇਹ ਸੋਚਦੇ ਹਾਂ ਵੀ ਫਲਾਨੇ ਨਾਲ ਗੱਲ ਕਰੀਏ ਯਾਰ ਉਹਨੂੰ, ਹੈ ਨਾ, ਮੈਨੂੰ ਪਤਾ ਮੇਰੇ ਬਾਰੇ ਤਾਂ ਪੁਆਇੰਟ ਚਾਹੀਦਾ ਹੁੰਦਾ ਸਾਰਿਆਂ ਨੂੰ ਇੱਕ, ਵੀ ਜੇ ਮੈਂ ਕੁਛ ਕਰ ਲਿਆ ਤਾਂ ਵੀ ਇਹਨੇ ਕਿਉਂ ਕਰਿਆ, ਹੈ ਨਾ। ਸੋ ਮੈਂ ਤਾਂ ਛੋਟੇ ਛੋਟੇ ਕੁਐਸਚਨ ਪੁੱਛਣੇ ਨੇ, ਜੇ ਤੁਹਾਨੂੰ ਠੀਕ ਲੱਗੇ, ਹੈ ਨਾ, ਤਾਂ ਮੈਨੂੰ ਉਸ ਚੀਜ਼ਾਂ ਦਾ ਜਵਾਬ ਦਿਓ, ਹੈ ਨਾ। 3 ਵਾਰੀ ਵੋਟਾਂ ਪਾਉਣ ਵਾਲੇ ਕੌਣ ਲੋਕ ਸੀਗੇ, ਉਹ ਕੀ ਉਹ ਗਦਾਰ ਸੀ,
ਐਤਕੀ ਵੀ ਸਰਕਾਰ ਸੀ, ਲੋਕਾਂ ਨੇ ਵੋਟਾਂ ਪਾਈਆਂ, ਉਹ ਤਾਂ ਮੈਂ ਕਾਂਗਰਸ ਜੁਆਇਨ ਨਹੀਂ ਸੀ ਕੀਤੀ, ਨਾ ਮੈਂ ਵੋਟਾਂ ਪਾਈਆਂ ਸੀ, ਨਾ ਮੇਰੀ 3.5 ਜਣਿਆਂ ਦੀਆਂ ਵੋਟਾਂ ਨਾਲ ਉਹ ਸਰਕਾਰ ਬਣੀ, ਤਾਂ ਉਹ ਕੌਣ ਲੋਕ ਸੀ ਯਾਰ? ਦੋਹਰਾ ਸਟੈਂਡਰਡ ਨਾ ਲੈ ਕੇ ਚੱਲਿਆ ਕਰੋ ਮੇਰਾ ਵੀਰ, ਹੈ ਨਾ? ਮੈਨੂੰ ਪਤਾ ਜਿੰਨਾ ਜਿਸਦਾ ਨਾਮ ਹੁੰਦਾ ਉਸਨੂੰ ਉਸ ਚੀਜ਼ ਦੀ ਵੈਲਿਊ ਦੇਣੀ ਪੈਂਦੀ ਹੈ, ਠੀਕ ਹੈ ਨਾ? ਮੈਂ ਸਮਝ ਰਿਹਾ ਸਾਰੀਆਂ ਚੀਜ਼ਾਂ ਨੂੰ ਵੀ ਕੀ ਕੁਛ ਚੱਲ ਰਿਹਾ। ਮੈਂ ਕੋਈ ਬੱਚਾ ਨਹੀਂ ਹੈਗਾ ਜਾਣ ਵੀ ਮੈਨੂੰ ਪਤਾ ਨਹੀਂ ਕੁਛ, ਮੈਂ ਸਾਰਾ ਕੁਛ ਸੋਚ ਸਮਝ ਕੇ ਹੀ ਇਹ ਫੈਸਲਾ ਲਿਆ, ਅਤੇ ਉਹ ਮੈਂ ਫੈਸਲਾ ਕਿਉਂ ਲਿਆ ਮੈਂ ਤੁਹਾਨੂੰ ਉਹਦਾ ਵੀ ਰੀਜ਼ਨ ਦੱਸੂੰਗਾ। ਹੁਣ ਮੈਨੂੰ ਸਾਰੇ ਕਹਿੰਦੇ ਤੂੰ ਕਾਂਗਰਸ ਜੁਆਇਨ ਕੀਤੀ, ਦੂਜੀਆਂ ਪਾਰਟੀਆਂ ਕਿਉਂ ਨਹੀਂ ਜੁਆਇਨ ਕੀਤੀਆਂ? ਉਹਦਾ ਵੀ ਜਵਾਬ ਦਿੰਦਾ। ਕਾਂਗਰਸ ਜੁਆਇਨ ਕਰੀ ਜੇ ਮੈਂ ਨਾ ਕਰਦਾ, ਇੱਕ ਪਾਰਟੀ ਹੈਗੀ ਹੈ ਜੇ ਮੈਂ ਉਹ ਨਾਲ ਜੁਆਇਨ ਕਰ ਲੈਂਦਾ ਤਾਂ ਤੁਸੀਂ ਉਹਨੂੰ ਕਹਿਣਾ ਸੀ ਉਹ ਤੁਸੀਂ ਬੇਅਦਬੀ ਵਾਲਾ ਨਾਲ ਰਲੇ ਫਿਰਦੇ ਹੋ, ਬੇਅਦਬੀ ਬੇਅਦਬੀ, ਇਹ ਤਾਂ ਬੇਅਦਬੀ ਕਰੀ ਹੈ ਇਹਨਾਂ ਨੇ, ਗੁਰੂ ਗ੍ਰੰਥ ਸਾਹਿਬ ਦੇ ਪੰਨੇ ਪਾੜੇ ਆ। ਇੱਕ ਪਾਰਟੀ ਨੇ ਹੋਰ ਅਪਰੋਚ ਕਰਿਆ ਸੀ ਉਹਨੂੰ, ਉਹਦੇ ਨਾਲ ਜੇ ਕਹਿਣ ਰਲਦਾ ਫਿਰ ਤੁਸੀਂ ਕਹਿਣਾ ਸੀ ਕਿਸਾਨਾਂ ਦੇ ਵਿਰੋਧੀ ਹੈ, ਇਹ ਇੰਨੇ ਕਿਸਾਨ ਮਰੇ ਯਾਰ ਤੂੰ ਇਹਦੇ ਨਾਲ ਰਲ ਗਿਆ ਫਿਰ ਵੀ ਗਦਾਰ। ਇੱਕ ਪਾਰਟੀ ਹੋਰ ਸੀ ਉਹਨੂੰ ਤੁਸੀਂ RSS ਦੀ ਵੀ ਟੀਮ ਕਹਿੰਦੇ ਹੋ, ਉਹਦੇ ਨਾਲ ਰਲ ਗਿਆ ਫਿਰ ਵੀ ਕਹਿਣਾ ਉਹ ਯਾਰ ਤਾਂ ਫਲਾਨਾ, ਆਜ਼ਾਦ ਖੜ ਗਿਆ ਤਾਂ ਫਿਰ ਤੁਸੀਂ ਕਹਿਣਾ ਸੀ ਯਾਰ ਤੂੰ ਆਜ਼ਾਦ ਲੋਕਾਂ ਦੀਆਂ ਵੋਟਾਂ ਲੈ ਕੇ ਕੀ ਕਰੇਗਾ, ਤੇਰੇ ਕੋਲ ਕੋਈ ਸਿਸਟਮ ਨਹੀਂ, ਉੱਤੇ ਤੇਰੀ ਗੱਲ ਨਹੀਂ ਬਣਨੀ, ਕਿਉਂ ਐਵੇਂ ਲੋਕਾਂ ਦੀਆਂ ਵੋਟਾਂ ਖਰਾਬ ਕੀਤੀਆਂ, ਠੀਕ ਹੈ ਨਾ? ਸੋ ਇਹ ਸਾਰੀਆਂ ਚੀਜ਼ਾਂ ਨੇ ਮੇਰਾ ਭਰਾ, ਤੁਸੀਂ ਮੈਨੂੰ ਦੱਸ ਦਿੰਦੇ, ਤੁਸੀਂ ਮੈਨੂੰ ਹੁਣ ਵੀ ਦੱਸ ਦਿਓ ਵੀ ਕਿਹੜਾ ਸਹੀ ਹੈ। ਸਿੱਧੂ ਮੂਸੇਵਾਲੇ ਨੇ ਕਿਹਾ ਕਿ ਜੇਕਰ ਉਹ ਆਜ਼ਾਦ ਖੜਾ ਹੋ ਜਾਂਦਾ ਤਾਂ ਵੀ ਲੋਕਾਂ ਨੇ ਉਸ ਤੇ ਸਵਾਲ ਚੁੱਕਣੇ ਸੀ। ਮੂਸੇਵਾਲੇ ਨੇ ਸਵਾਲ ਚੁੱਕਣ ਵਾਲਿਆਂ ਨੂੰ ਕਿਹਾ ਕਿ ਉਹ ਮੈਨੂੰ ਦੱਸ ਦੇਣ ਕਿ ਮੇਰੇ ਲਈ ਕੀ ਸਹੀ ਹੈ। ਸਿੱਧੂ ਮੂਸੇਵਾਲੇ ਨੇ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਕੋਈ ਕਦਮ ਚੁੱਕ ਰਿਹਾ ਤਾਂ ਉਹ ਬੇਵਕੂਫ਼ ਨਹੀਂ ਹੁੰਦਾ। ਉਹਨਾਂ ਕਿਹਾ ਕਿ ਘਰ ਬੈਠਿਆਂ 3 ਸਾਲਾਂ 'ਚ ਉਸ ਦੇ ਉੱਤੇ 6 ਪਰਚੇ ਦਰਜ ਹੋ ਚੁੱਕੇ ਨੇ, ਅਤੇ ਜੇਕਰ ਉਸਦੇ ਨਾਲ ਇਹ ਸਭ ਕੁਝ ਹੋ ਰਿਹਾ ਤਾਂ ਫਿਰ ਆਮ ਲੋਕਾਂ ਨਾਲ ਕੀ ਹੁੰਦਾ ਹੋਵੇਗਾ। ਅਤੇ ਉਹਨਾਂ ਨੂੰ ਸਿਰਫ ਆਪਣੇ ਪਰਿਵਾਰ ਨਾਲ ਹੀ ਕੋਈ ਫਰਕ ਪੈਂਦਾ ਅਤੇ ਪਰਿਵਾਰ ਲਈ ਉਹਨਾਂ ਵੱਲੋਂ ਹਰ ਚੀਜ਼ ਨੂੰ ਕਲੀਅਰ ਕਰਨਾ ਬਣਦਾ। ਕੋਈ ਵੀ ਬੰਦਾ ਜੇ ਕੋਈ ਸਟੈਪ ਲੈ ਰਿਹਾ ਹੈ ਉਹ ਕੋਈ ਬੇਵਕੂਫ ਹੋ ਕੇ ਨਹੀਂ ਲੈਂਦਾ ਮੇਰਾ ਵੀਰ, ਠੀਕ ਹੈ? ਕੰਡੀਸ਼ਨਸ ਦੇਖੀਆਂ, ਮੈਂ 3 ਸਾਲ ਹੋ ਗਏ ਇੱਥੇ ਰਹਿ ਰਿਹਾ ਨੂੰ, ਠੀਕ ਹੈ? ਮੈਨੂੰ ਪਹਿਲਾਂ ਕੋਈ ਇੰਟਰਸਟ ਨਹੀਂ ਸੀ ਵੀ ਕੀ ਚੱਲੀ ਜਾਂਦਾ, ਹੁਣ ਤੱਕ ਇੰਟਰਸਟ ਨਹੀਂ ਸੀ, ਠੀਕ ਹੈ? 3 ਸਾਲ ਹੋ ਗਏ ਇੱਥੇ ਰਹਿਣਾ, ਇੱਥੇ ਹਰੇਕ ਤੀਜਾ ਬੰਦਾ, ਜਦੋਂ ਤੁਸੀਂ ਕਿਸੇ ਸਿਸਟਮ 'ਚ ਤਰੱਕੀ ਕਰਕੇ ਜਾਂਦੇ ਹੋ ਨਾ, ਤੁਸੀਂ ਆਪਦੇ ਪਿੰਡ ਨੂੰ ਤਰੱਕੀ ਕਰਦੇ ਹੋ, ਤੁਸੀਂ ਕੁਛ ਬਣਦੇ ਹੋ, ਇੱਥੇ ਹਰੇਕ ਇੱਕ ਪੁਲਿਸ ਅਫਸਰ ਵੀ ਇਹ ਚਾਹੁੰਦਾ ਵੀ ਯਾਰ ਇਹਨੂੰ ਸਾਡੇ ਜੇਬ 'ਚ ਪਾ, ਇਹ ਮੇਰੇ ਤੋਂ ਸਟੇਜ 'ਤੇ ਵੀ ਪੁੱਛ ਕੇ ਚੜਿਆ ਕਰੇ, ਠੀਕ ਹੈ? 3 ਸਾਲਾਂ ਦੇ ਵਿੱਚ ਮੇਰੇ 'ਤੇ 6 ਪਰਚੇ ਹੋਏ, 6 ਪਰਚਿਆਂ ਦੇ ਵਿੱਚੋਂ ਕੀ ਉਹਨਾਂ ਦਾ ਸੀਗਾ ਕਿਸੇ ਦਾ? ਕੁਛ ਵੀ ਨਹੀਂ ਸੀ, ਘਰ ਬੈਠਿਆਂ ਦੇ ਪਰਚੇ। ਸੋ ਇਹ ਲੋਕ ਜਿੰਨਾ ਪ੍ਰੈਸ਼ਰ ਮੈਂ ਦੇਖਿਆ, ਮੈਨੂੰ ਐਂ ਲੱਗਦਾ ਉਦੋਂ ਜੇ ਮੇਰੇ ਨਾਲ ਇਹੋ ਜਿਹਾ ਕੁਛ ਹੋ ਸਕਦਾ ਤਾਂ ਦੂਜੇ ਲੋਕਾਂ ਨਾਲ ਕਿੰਨਾ ਕੁਛ ਹੁੰਦਾ ਹੋਣਾ, ਹੈ ਨਾ? ਸੋ ਇਹ ਚੀਜ਼ਾਂ ਨੇ। ਅਤੇ ਤੀਜੀ ਗੱਲ ਤੁਸੀਂ ਇਹ ਕਹਿ ਰਹੇ ਹੋ ਵੀ ਇਹ ਤਾਂ ਐਂ ਕਰਕੇ ਗਲਤ ਹੈ ਫਲਾਨਾ ਧਮਕਾ, ਫਿਰ ਯਾਰ ਮਨਮੋਹਨ ਸਿੰਘ ਵੀ ਤਾਂ ਇਸੇ ਪਾਰਟੀ ਨੇ ਦਿੱਤਾ ਸੀ, ਉਹ ਚੀਜ਼ ਤਾਂ ਤੁਸੀਂ ਕਰੇ। ਫਿਰ ਮੈਂ ਕਿਸੇ ਦਾ ਪੱਖ ਨਹੀਂ ਲੈ ਰਿਹਾ, ਮੈਂ ਮੁੱਕਦੀ ਗੱਲ ਇਹ ਹੈ ਵੀ ਯਾਰ ਤੁਸੀਂ ਕਿਸੇ ਨੂੰ ਦੱਲਾ, ਕਿਸੇ ਨੂੰ ਗੱਦਾਰ, ਕਿਸੇ ਨੂੰ ਠਾਠਾ ਕਹਿਣਾ ਬਹੁਤ ਸੌਖਾ ਹੁੰਦਾ। ਅੱਜ ਕੱਲ੍ਹ ਪਤਾ ਕੀ ਟ੍ਰੈਂਡ ਚੱਲਿਆ ਹੋਇਆ ਵੀ ਸੋਸ਼ਲ ਮੀਡੀਆ 'ਤੇ ਸਾਰਾ ਪ੍ਰਚਾਰ ਵੀ ਇੱਦਾਂ ਸਮਾਜ ਇੱਦਾਂ ਹੋਣਾ ਚਾਹੀਦਾ, ਸਮਾਜ ਸਰਕਾਰਾਂ ਤਾਂ ਘਟੀਆਂ ਨੇ ਜੀ, ਫਲਾਨੇ ਘਟੀਆਂ ਨੇ ਇਹ ਫੁੱਦੂ ਨੇ ਜੀ, ਫਲਾਨੇ ਨੇ ਧਮਕੇ ਨੇ, ਅਤੇ ਫਿਰ ਇਹਨਾਂ ਨੂੰ ਸਹੀ ਕੌਣ ਕਰੂਗਾ ਬਾਈ? ਕਿ ਸੋਸ਼ਲ ਮੀਡੀਆ 'ਤੇ ਗਾਲ ਕੱਢ ਕੇ ਸੋਸ਼ਲ ਮੀਡੀਆ 'ਤੇ ਐਂ ਕਹਿ ਕੇ ਵੀ ਇਹ ਤਾਂ ਘਟੀਏ, ਇੱਥੇ ਗੱਲ ਮੁੱਕ ਜੂ ਕਿ ਇੱਥੋਂ ਸੁਧਾਰ ਹੋ ਗਿਆ ਸਾਰਾ ਕੁਛ? ਜੇ ਕੁਛ ਬਦਲਣਾ ਮਿੱਤਰਾ ਤਾਂ ਦਲਦਲ 'ਚ ਪੈਣਾ ਪੈਂਦਾ, ਠੀਕ ਹੈ ਨਾ? ਅਤੇ ਮੈਂ ਕੋਈ ਇਹ ਨਹੀਂ ਕੀਤਾ ਵੀ ਜਦੋਂ ਮੇਰਾ ਸਿੰਗਿੰਗ ਕਰੀਅਰ ਮੁੱਕ ਗਿਆ ਦੂਜੇ ਕਲਾਕਾਰਾਂ ਵਾਂਗੂ ਮੈਂ ਜਾ ਕੇ ਪਾਰਟੀ 'ਚ ਰਲ ਗਿਆ ਵੀ ਚੱਲ ਹੁਣ ਇੱਧਰੋਂ ਸਹੀ ਕਰਾਂ, ਜਮਾਂ ਪੀਕ 'ਤੇ ਬੈਠਾ ਇਸ ਵਕਤ, ਅੱਜ ਵੀ ਸ਼ੋਅ ਹੈ ਨੋਇਡਾ ਦੇ ਵਿੱਚ ਮੇਰਾ, ਸੋਲਡ ਆਊਟ ਹੈ, ਠੀਕ ਹੈ ਨਾ? ਅਤੇ ਮੈਂ ਇਹ ਪੰਗਾ ਕਿਉਂ ਲਿਆ? ਕਿਉਂਕਿ ਮੇਰੇ ਮਨ ਦੇ ਵਿੱਚ ਕੁਛ ਨਾ ਕੁਛ ਸੀਗਾ, ਠੀਕ ਹੈ? ਮੈਂ ਮੇਰੇ ਦਿਮਾਗ ਦੇ ਵਿੱਚ ਜਿਹੜੀਆਂ ਚੀਜ਼ਾਂ ਮੈਂ ਸੋਚੀਆਂ ਹੋਈਆਂ ਸੀ ਮੈਂ ਉਹ ਕਰਨੀਆਂ ਨੇ, ਠੀਕ ਹੈ ਨਾ? ਮੈਂ ਵੀ ਕਹਿ ਸਕਦਾ ਸੀ ਗਾਣਿਆਂ 'ਚ, ਮੈਂ ਵੀ ਕਹਿਤਾ ਲੀਡਰ ਨੇ ਇੱਥੇ ਹੱਕਦਾਰ ਗੋਲੀ ਦੇ, ਲੀਡਰ ਹੱਕਦਾਰ ਗੋਲੀ ਦੇ ਕਹਿ ਕੇ ਗੱਲ ਨਿਬੜ ਗਈ, ਇਹਨੂੰ ਸਹੀ ਕੌਣ ਕਰੂਗਾ? ਮੈਂ ਤੁਹਾਨੂੰ ਵੀ ਕਹਿਣਾ ਤੁਸੀਂ ਵੀ ਆਓ, ਚੰਗੇ ਬੰਦਿਆਂ ਦੀ ਲੋੜ ਹੈ। ਜੇ ਤੁਸੀਂ ਇੱਥੇ ਆਪਾਂ ਇੱਥੇ ਗਾਲਾਂ ਕੱਢ ਕੇ ਸੋਸ਼ਲ ਮੀਡੀਆ 'ਤੇ ਗਾਲ ਕੱਢ ਕੇ ਫਲਾਨਾ ਦੱਲਾ ਜੀ, ਫਲਾਨਾ ਗਦਾਰ ਹੈ ਜੀ, ਇਹ ਵਿਕ ਗਿਆ ਜੀ, ਆਹ CM ਤਾਂ ਘਟੀਆ ਜੀ, ਆਹ ਸਰਕਾਰ ਤਾਂ ਬਹੁਤ ਘਟੀਆ ਜੀ, ਐਂ ਕਹਿ ਕੇ ਜੀ ਸੁਧਾਰ ਹੋਊਗਾ ਕਦੋਂ ਦੀ ਕਹੀ ਜਾਂਦੇ ਹੋ? ਹੋਇਆ ਨਹੀਂ ਹੋਇਆ ਨਾ? ਸੋ ਯਾਰ ਜੇ ਤੁਹਾਨੂੰ ਇੰਨਾ ਕੁਛ ਕਰਕੇ ਨਹੀਂ ਕੁਛ ਹੋ ਰਿਹਾ ਤਾਂ ਉਹ ਕਿਵੇਂ ਹੋਊਗਾ, ਠੀਕ ਹੈ? ਜੇ ਤਲਾਬ ਸਾਫ਼ ਕਰਨ ਤਾਂ ਤਲਾਬ ਦੇ ਵਿੱਚ ਉਤਰਨਾ ਪੈਣਾ, ਜੇ ਕੋਈ ਉਤਰਦਾ ਤਾਂ ਉਹਨੂੰ ਤੁਸੀਂ ਸਰਟੀਫਿਕੇਟ ਬਣਨ ਲੱਗ ਜਾਂਦੇ ਹੋ। ਮੈਨੂੰ ਕੋਈ ਪਰਵਾਹ ਨਹੀਂ ਬਾਈ, ਕੋਈ ਇਸ਼ੂ ਨਹੀਂ, ਮੈਂ ਜ਼ਿੰਦਗੀ ਦੇ ਵਿੱਚ ਨੈਗੇਟਿਵਿਟੀ ਹੀ ਦੇਖੀ ਹੈ ਅਤੇ ਮੈਂ ਇਸ ਵਿੱਚ ਵੀ ਬਣਿਆ ਹੋਇਆ,
ਠੀਕ ਹੈ ਨਾ। ਮੈਨੂੰ ਪਤਾ ਵੀ ਮੇਰਾ ਮੈਂ ਆਪਣੇ ਦਿਲੋਂ ਕੋਈ ਮਾੜੀ ਚੀਜ਼ ਸੋਚ ਕੇ ਨਹੀਂ ਗਿਆ, ਠੀਕ ਹੈ, ਮਾੜਾ ਕੋਈ ਮਾੜੇ ਕੋਈ ਆਂਸਰ ਨਹੀਂ ਸੀ ਦਿਮਾਗ ਦੇ ਵਿੱਚ ਮੇਰੇ, ਕੋਈ ਮਾੜੀ ਇੰਟੈਂਸ਼ਨ ਨਹੀਂ ਸੀ, ਅਤੇ ਮੈਨੂੰ ਉਸ ਚੀਜ਼ ਦੀ ਕੋਈ ਪਰਵਾਹ ਨਹੀਂ ਜਾਣ ਜਿੰਨਾ ਚਿਰ ਮੈਨੂੰ ਪਤਾ ਮੇਰੇ ਪਰਮਾਤਮਾ ਨੂੰ ਪਤਾ ਮੈਂ ਠੀਕ ਹਾਂ ਯਾਰ, ਜੋ ਮੈਂ ਕੀਤਾ ਕਿਹੜੀ ਵਜ੍ਹਾ ਮੈਂ ਕਿਉਂ ਕੀਤਾ, ਠੀਕ ਹੈ, ਉਹ ਮੈਨੂੰ ਪਤਾ। ਕੋਈ ਤੀਜਾ ਬੰਦਾ ਕਹਿ ਰਿਹਾ, ਮੈਨੂੰ ਸਿਰਫ ਆਪਣੇ ਪਰਿਵਾਰ ਨਾਲ ਫਰਕ ਪੈਂਦਾ, ਜਿਹੜੇ ਮੈਨੂੰ ਸੁਣਦੇ ਨੇ, ਜਿਹੜੇ ਮੇਰੇ ਨਾਲ ਰਹਿੰਦੇ ਨੇ, ਜਿਨ੍ਹਾਂ ਨੇ ਮੈਨੂੰ ਪਿਆਰ ਕਰਕੇ ਇਸ ਤੱਕ ਪਹੁੰਚਾਇਆ, ਅਤੇ ਉਹਨਾਂ ਨੂੰ ਮੇਰਾ ਕਲੀਅਰ ਕਰਨਾ ਬਣਦਾ ਵੀ ਮੇਰੇ ਵੀਰ ਆਹ ਚੀਜ਼ ਹੈ, ਆਹ ਚੀਜ਼। ਬਾਕੀ ਇੱਥੇ ਸਰਟੀਫਿਕੇਟ ਮੈਂ ਪਹਿਲਾਂ ਹੀ ਕਹਿੰਦਾ ਸੀਗਾ ਵੀ 295 ਗਾਣੇ 'ਚ ਵੀ ਮੈਂ ਤੁਹਾਨੂੰ ਠੋਕ ਕੇ ਕਿਹਾ ਸੀ ਵੀ ਕੌਣ ਕੁੱਤਾ ਕੌਣ ਦੱਲਾ ਕੰਜਰਿਆ ਕਹਿਣ ਇੱਥੇ ਸਰਟੀਫਿਕੇਟ ਦੇਣ ਫੇਸਬੁੱਕਾਂ 'ਤੇ। ਸਰਟੀਫਿਕੇਟ ਤਾਂ ਮੈਨੂੰ ਮਿਲਦੇ ਨੇ ਅਤੇ ਨਾ ਮੈਨੂੰ ਸਰਟੀਫਿਕੇਟਾਂ ਦੀ ਪਰਵਾਹ ਹੈ, ਠੀਕ ਹੈ, ਕਿਉਂਕਿ ਮੈਂ ਹਿੰਮਤ ਰੱਖਦਾ ਜੋ ਮੈਂ ਕਿਹਾ ਉਸ ਚੀਜ਼ 'ਤੇ ਸਟੈਂਡ ਕਰਨ ਦੀ, ਅਤੇ ਜਿੱਥੇ ਕੋਈ ਚੀਜ਼ ਗਲਤ ਹੋ ਉਹ ਗਲਤ ਹੈ, ਠੀਕ ਹੈ, ਅਤੇ ਗਲਤ ਦਾ ਖਿਲਾਫਤ ਕਰਨ ਲਈ ਅਸੀਂ ਇੱਥੇ ਹੈਗੇ ਹਾਂ, ਠੀਕ ਹੈ, ਅਤੇ ਆਲਵੇਜ਼ ਜਿਹੜੀ ਚੀਜ਼ ਗਲਤ ਉਹਨੂੰ ਠੋਕ ਕੇ ਗਲਤ ਵੀ ਕਹਾਂਗੇ, ਠੀਕ ਹੈ। ਇਹ ਨਹੀਂ ਹੈਗਾ ਵੀ ਜਾਂ ਕੋਈ ਚੁੱਪ ਕਰ ਜਾਵਾਂਗੇ ਜਾਂ ਕੁਛ ਹੋਰ, ਨਾ ਅੱਜ ਤੱਕ ਚੁੱਪ ਕਰੇ ਹਾਂ। ਜੇ ਮੈਂ ਚੁੱਪ ਕਰਨਾ ਹੁੰਦਾ ਤਾਂ ਮੈਂ ਹੁਣ ਵੀ ਇੱਥੇ ਲਾਈਵ ਨਾ ਹੁੰਦਾ, ਮੈਂ ਬਹਿ ਜਾਂਦਾ ਵੀ ਯਾਰ ਕੋਈ ਨਹੀਂ ਮੈਂ ਤਾਇਰ ਕਰ ਲਈ ਜਾਣਾ, ਕੱਢੀ ਜਾਣ ਦੇ ਲੋਕਾਂ ਨੂੰ ਗਾਣਾ, ਠੀਕ ਹੈ, ਗਾਲਾਂ ਕੱਢਣਾ ਮੈਨੂੰ ਫਰਕ ਨਹੀਂ ਪੈਂਦਾ, ਪਰ ਕੁਛ ਕੁ ਲੋਕ ਨੇ ਜਿਹੜੇ ਮੈਨੂੰ ਪਿਆਰ ਕਰਦੇ ਨੇ ਉਹਨਾਂ ਨਾਲ ਮੈਨੂੰ ਫਰਕ ਪੈਂਦਾ। ਲਾਈਵ ਵੀਡੀਓ ਦੌਰਾਨ ਮੂਸੇਵਾਲੇ ਨੇ ਕਿਹਾ ਕਿ ਉਸਦੇ ਖਿਲਾਫ਼ ਬੋਲਣ ਵਾਲੇ ਲੋਕਾਂ ਦੇ ਸਰਟੀਫਿਕੇਟ ਦੀ ਉਸਨੂੰ ਕੋਈ ਪਰਵਾਹ ਨਹੀਂ ਹੈ। ਮੂਸੇਵਾਲੇ ਨੇ ਕਿਹਾ ਕਿ ਉਹ ਹਿੰਮਤ ਰੱਖਦਾ ਅਤੇ ਜੋ ਗੱਲ ਕਹੀ ਹੈ ਉਸ 'ਤੇ ਕਾਇਮ ਰਹੇਗਾ। ਸਿੱਧੂ ਮੂਸੇਵਾਲੇ ਨੇ ਇਹ ਵੀ ਕਿਹਾ ਕਿ ਜਿਹੜੀ ਗੱਲ ਗਲਤ ਹੈ ਉਸਨੂੰ ਠੋਕ ਕੇ ਗਲਤ ਵੀ ਕਹੇਗਾ। ਤੀਜੀ ਗੱਲ ਇਹ ਸੀ ਵੀ ਉਹ ਕਿਉਂ ਗਿਆ, ਮੈਂ ਕਿਉਂ ਆਇਆ ਪੋਲੀਟਿਕਸ ਦੇ ਵਿੱਚ, ਕਿਉਂ ਆਇਆ। 3 ਸਾਲ ਹੋ ਗਏ, 4 ਸਾਲ ਹੋ ਗਏ, ਪਹਿਲਾ ਗਾਣਾ ਮੇਰਾ ਇਹ ਆਇਆ ਸੀ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਜ ਦੇ ਜੱਟ ਉਸ ਪਿੰਡ ਨੂੰ ਬਿਲੋਂਗ ਕਰਦਾ, ਸ਼ੁਰੂ ਤੋਂ ਪਿੰਡ ਮਾਨਸਾ, ਪਿੰਡ ਮਾਨਸਾ ਏਰੀਆ ਗਾਣਿਆਂ 'ਚ ਕਹਿ ਕੇ ਯਾਰ ਕੋਈ ਇੰਪਰੂਵਮੈਂਟ ਨਹੀਂ ਹੁੰਦੇ, ਠੀਕ ਹੈ। ਨਾਮ ਬਹੁਤ ਬਣ ਗਿਆ ਬਾਬੇ ਦੀ ਕਿਰਪਾ ਨਾਲ, ਦੁਨੀਆ ਜਾਣਦੀ ਹੈ। ਪਹਿਲਾਂ ਕਾਲਜ 'ਚ ਜਾਂਦੇ ਹੁੰਦੇ ਸੀ ਕਿਸੇ ਨੂੰ ਪਤਾ ਤੱਕ ਨਹੀਂ ਸੀ ਹੁੰਦਾ ਵੀ ਮਾਨਸਾ ਕਿੱਥੇ ਹੈ, ਕੁਛ ਨਹੀਂ। ਪਰ ਯਾਰ ਜੇ ਤੁਹਾਡਾ ਨਾਮ ਹੈ, ਸਾਰਾ ਕੁਛ ਤੁਹਾਡੇ ਨਾਮ ਦਾ, ਨਾਮ ਤਾਂ ਸਾਰੀ 100 ਕਲਾਕਾਰ ਹੋਰ ਹੈ ਜਿਨ੍ਹਾਂ ਦੇ ਅੱਜ ਸ਼ੋਅ ਲੱਗਦੇ ਨੇ, ਗਾਣੇ ਚੱਲਦੇ ਨੇ, ਅਗਲਾ ਕਹਿੰਦਾ ਯਾਰ ਮੈਂ ਕੀ ਲੈਣਾ, ਠੀਕ ਹੈ, ਜੋ ਹੋਊਗਾ ਠੀਕ ਹੈ, ਮੈਂ ਕਰ ਲਊਂਗਾ ਬਸ, ਠੀਕ ਹੈ, ਹੈ ਨਾ, ਮੈਂ ਆਪਦੇ 4 ਪੈਸੇ ਇਕੱਠੇ ਕਰਦਾ, ਮੈਂ ਆਪਦੇ ਪਰਿਵਾਰ ਬਾਰੇ ਸੋਚਿਆ, ਮੈਂ ਬਾਕੀ ਸਾਰਾ ਕੁਛ ਜਾਵੇ ਖੂਹ ਖਾਤੇ 'ਚ, ਮੈਂ ਕੀ ਲੈਣਾ, ਠੀਕ ਹੈ। ਮੈਂ ਵੀ ਉਹਨਾਂ ਵਾਂਗੂ ਰਹਿ ਸਕਦਾ ਸੀ, ਮੈਂ ਪਿੰਡ 'ਚ, ਮੈਂ ਪਿੰਡ 'ਚ ਕੀ ਰਹਿਣਾ ਯਾਰ, ਮੈਂ ਤਾਂ ਭੈਣ 'ਚ ਉੱਥੇ ਜਾਣਾ, ਠੀਕ ਹੈ, ਮੈਂ ਖੇਤੀ ਕਿਉਂ ਕਰਾਂ, ਮੈਂ ਆਪਦੇ ਲੋਕਾਂ 'ਚ ਕਿਉਂ ਰਹਾਂ। ਇਸ ਤਰ੍ਹਾਂ ਕਿਸੇ ਕਿਸੇ ਬੰਦੇ 'ਚ ਕੁਆਲਿਟੀਆਂ ਹੁੰਦੀਆਂ ਨੇ ਅਤੇ ਉਹ ਇਸ ਚੀਜ਼ ਨੂੰ ਨਿਭਾਉਣਾ ਜਾਣਦਾ, ਠੀਕ ਹੈ। ਜੇ ਮੈਂ ਉੱਥੇ ਰਹਿ ਰਿਹਾ ਤਾਂ ਮੈਂ ਉੱਥੋਂ ਦੇ ਲੋਕਾਂ ਨਾਲ ਖੜ੍ਹਨਾ ਵੀ ਜਾਣਦਾ, ਠੀਕ ਹੈ ਨਾ। ਸਾਡੇ ਇਲਾਕੇ ਦੇ ਹਾਲਾਤ ਕੈਂਸਰ ਬੈਲਟ ਕਹਿੰਦੇ ਸਾਨੂੰ, ਠੀਕ ਹੈ। 2012 ਦੇ ਵਿੱਚ ਪਲੱਸ ਟੂ ਕਰਕੇ ਜਦੋਂ ਪੜ੍ਹਨ ਗਿਆ, ਸਾਡਾ ਕੋਈ ਕਾਲਜ ਨਹੀਂ, ਲੁਧਿਆਣੇ ਪੜ੍ਹਨਾ ਪਿਆ, ਠੀਕ ਹੈ, ਫਿਰ ਬਾਹਰ ਜਾਣਾ ਪਿਆ। ਜੇ ਸਾਰੇ ਉੱਥੇ ਓਪਰਚੁਨਿਟੀ ਆਉਣ, ਇਕੱਲੇ ਗਾਣਿਆਂ 'ਚ ਨਾਮ ਲੈਣ ਨਾਲ ਹਲਕਾ ਨਹੀਂ ਉੱਚਾ ਹੁੰਦਾ ਹੁੰਦਾ। ਬਾਕੀ ਮੇਰੇ 'ਤੇ ਤਾਂ ਇਲਜ਼ਾਮ ਸਾਰੇ ਕਿਤੇ ਕਹੀ ਜਾਂਦੇ ਰਹਿੰਦੇ ਨੇ ਵੀ ਤੂੰ ਐਂ ਕਰਤਾ, ਤੂੰ ਐਂ ਕਰਤਾ। ਮਤਲਬ ਗਾਲਾਂ ਕੱਢਣੀ ਕੋਈ ਇਸ਼ੂ ਨਹੀਂ ਹੈਗਾ, ਮੈਨੂੰ ਮਾੜਾ ਚੰਗਾ ਕਹਿਣਾ ਨਾ ਮੈਨੂੰ ਉਸ ਚੀਜ਼ ਨਾਲ, ਮੇਰੀ ਕਿਸਮਤ ਹੈ ਇਹ, ਠੀਕ ਹੈ। ਮੇਰੀ ਕਿਸਮਤ ਦੇ ਵਿੱਚ ਵੜਿਆਈ ਵੀ ਲਿਖੀ ਹੈ, ਮੇਰੀ ਕਿਸਮਤ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ, ਹੈ ਨਾ। ਸੋ ਇਹ ਚੀਜ਼ਾਂ ਮੇਰੇ ਨਾਲ ਵੀ ਹੋ ਸਕਦੀਆਂ ਸੀ, ਹੈ ਨਾ, ਮੇਰੇ ਨਾਲ ਹੋ ਵੀ ਰਹੀਆਂ ਨੇ, ਅਤੇ ਵੀ ਇਹਨਾਂ ਚੀਜ਼ਾਂ ਦਾ ਮੈਨੂੰ ਕੋਈ ਫਰਕ ਨਹੀਂ ਹੈਗਾ, ਕਿਉਂਕਿ ਮੈਨੂੰ ਪਤਾ ਵੀ ਮੈਂ ਸਾਫ ਦਿਲ ਨਾਲ, ਤਰੀਕੇ ਨਾਲ, ਹੈ ਨਾ, ਆਪਣੇ ਉਸ ਹਿਸਾਬ ਕਿਤਾਬ ਨਾਲ ਚੱਲ ਰਿਹਾ ਜਿਹੜਾ ਮੈਨੂੰ ਪਤਾ ਵੀ ਮੈਂ ਕਰਨਾ ਕੀ ਹੈ ਕੀ ਨਹੀਂ ਕਰਨਾ। ਅਤੇ ਨਾਲੇ ਯਾਰ ਮੈਨੂੰ ਇੱਕ ਗੱਲ ਦੱਸੋ ਵੀ ਸੋਸ਼ਲ ਮੀਡੀਆ 'ਤੇ ਬੋਲ ਕੇ ਸਾਰਾ ਕੁਛ ਕਰਕੇ ਕੀ ਸੁਧਾਰ ਹੋ ਜੂ ਕਿਸੇ ਚੀਜ਼ ਦਾ? ਨਹੀਂ ਹੁੰਦਾ ਬਾਈ, ਠੀਕ ਹੈ ਨਾ। ਅਤੇ ਨਾਲੇ ਜਿਹੜੀਆਂ ਤੁਸੀਂ ਪਾਰਟੀਆਂ ਨੇ, ਤੁਸੀਂ ਇਹ ਕਿਉਂ ਜੁਆਇਨ ਕੀਤੀ, ਉਹ ਕਿਉਂ ਜੁਆਇਨ ਕੀਤੀ, ਅਤੇ ਤੁਸੀਂ ਦੱਸ ਦਿਓ ਦੂਜੀਆਂ ਕਿਹੜੀਆਂ ਨੇ ਉਹਨਾਂ 'ਚੋਂ ਜੁਆਇਨ ਕਰ ਲੈਂਦੇ, ਮੈਨੂੰ ਦੱਸ ਦਿਓ। ਫਿਰ ਜੇ ਉਹਨਾਂ ਨੂੰ ਜੁਆਇਨ ਕਰਨਾ, ਫਿਰ ਤੁਸੀਂ ਉਹਨਾਂ ਨੂੰ ਕਹਿਣਾ ਯਾਰ ਇਹ ਤਾਂ ਮਾੜੀ ਹੈ, ਇਹ ਤਾਂ ਇਹ ਹੈ, ਫਲਾਣਾ ਧਮਕਾ, ਹੈ ਨਾ। ਅਤੇ ਜਦੋਂ ਤੁਸੀਂ ਇੱਥੇ ਰਹਿੰਦੇ ਉਹਨਾਂ ਉਦੋਂ ਤੱਕ ਤੁਹਾਨੂੰ ਇਹ ਲੱਗਦਾ ਹੁੰਦਾ ਵੀ ਯਾਰ ਇਹ ਤਾਂ ਦੂਰ ਹੈ। ਹੁਣ ਕਈ ਮੇਰੇ ਭਰਾ ਨੇ ਬਾਹਰੋਂ ਕਹੀ ਜਾਂਦੇ ਨੇ ਵੀ ਯਾਰ ਭਾਵੇਂ ਫੁੱਦੂ ਸਰਕਾਰਾਂ ਨੇ, ਇਹ ਫਲਾਨਾ ਨੇ, ਇਹ ਧਮਕਾ ਨੇ, ਇਹ ਯੇ ਨੇ। ਭਾਈ ਯਾਰ ਫਿਰ ਸੋਸ਼ਲ ਮੀਡੀਆ 'ਤੇ ਬੋਲ ਕੇ ਕੀ ਹੋਜੂ? ਜੇ ਸਰਕਾਰਾਂ ਸਿਸਟਮ ਬਦਲਣਾ, ਪਹਿਲਾਂ ਬੀ ਦਾ ਪਾਰਟ ਆਫ ਦਾ ਸਿਸਟਮ, ਸਿਸਟਮ 'ਚ ਆਓ, ਹਿੰਮਤ ਰੱਖੋ ਬਦਲਣ ਦੀ, ਲੀਗਲੀ ਜਾਣ, ਲੀਗਲੀ ਜਾ ਕੇ ਉਸ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਕਿ ਇੰਟਰਨੈਟ 'ਤੇ ਬੋਲ ਕੇ ਵੀ ਐਂ ਫਲਾਨਾ ਜੀ ਇਹਦਾ ਧਮਕਿਆ ਜੀ, ਜੇ ਉੱਧਰ ਜਾ ਵੜਿਆ ਤਾਂ ਫਲਾਨਾ ਉੱਧਰ, ਆਪ ਤੁਸੀਂ ਜੋ ਮਰਜ਼ੀ ਕਰੋ, ਹੈ ਨਾ, ਸਮਾਰਟਫੋਨਾਂ ਪਿੱਛੇ ਵੋਟਾਂ ਪਾਓ, ਹੈ ਨਾ, ਹੋਰ ਚੀਜ਼ਾਂ ਪਿੱਛੇ ਵੋਟਾਂ ਪਾਓ, ਦਾਰੂ ਪਿੱਛੇ ਵੋਟਾਂ ਪਾਓ, ਜਦੋਂ ਦੂਜੇ ਨੇ ਪਾ ਲਿਆ ਤਾਂ ਹਾਂ ਬਈ ਉਹ ਸਾਂ ਵੀ ਪੁੱਛ ਕੇ ਲਵੇ, ਇਹ ਨਹੀਂ ਹੁੰਦਾ ਮੇਰਾ ਵੀਰ, ਠੀਕ ਹੈ। ਜਦੋਂ ਕੋਈ ਬੰਦਾ ਰੇਸ 'ਚ ਚੱਲਦਾ ਨਾ ਵੱਡੀ 'ਚ, ਤਾਂ ਲੋਕ ਉਹ ਤੋਂ ਐਕਸਪੈਕਟ ਕਰਦੇ ਨੇ ਵੀ ਹਾਂ ਯਾਰ ਜੇ ਇਹ ਬੰਦਾ, ਇਹਦਾ ਨਾਮ ਹੈ ਤਾਂ ਇਹ ਤੋਂ ਯਾਰ ਕੋਈ ਫਾਇਦਾ ਲਿਆ ਜਾਵੇ, ਕੁਛ ਨਾ ਕੁਛ ਚੰਗਾ ਕੀਤਾ ਜਾਵੇ।
है ना भी ये नाम लेके खोरे जानते हो लोग यार भी आप तो कम करा लिए ठीक है। तो बहुत मेरी कोई कल नहीं कोई फेम का मेरे कोई पैसे की कमी नहीं कोई अज फेम की कमी नहीं अज मैं हम टॉप ऑफ माई करियर ठीक है ना मोस्ट स्ट्रीम्ड आर्टिस्ट कल भी देखा तुम थोड़े प्यार नाल इन्ना सारा कुछ मिले हुआ मैंने किसी चीज़ की लोड़ नहीं ठीक है जो फिर भी कुछ कर रहे हैं तो वो पिछे कोई रीज़न है ठीक है। मैंने कोई MLA कौन होना MLA दूना तीन रतबा MLA सिर्फ एक हल्के का हों ठीक है। तो मैं सारी दुनिया इन्ना प्यार करते जिते जाने है ना लोग पैर थले हाथ देंगे है ना इन्ना माण सत्कार देंगे ने सो यह चीज़ा मेरा वीर नैगेटिविटी करनी है जी सदके करो पर मैं थोड़ा इन्नी गल कहना भी जे तुम यही चीज़ा माहौल बनाई रखे ना भी फलाना गया यार फलाने फड़ लो फलाना गया फलाने फड़ लो किसी बंद ने हिम्मत नहीं करनी इस चीज़ के आँदी ठीक है। जे मैं अच्छ ज्वाइन कराया तो मैं सारे कहना भी आओ यार कोई भी पार्टी ज्वाइन करो आओ चंगे बंदे आओ तो सही कल माड़े नींद के चंगा थोड़ी बनया जाता माड़े नाल कह के उन्होंने सिस्टम चो रिमूव करके फिर चंगा बनाया जाता ठीक है ना। आप इतने जाके ईजली कह आने बहर बैठे लोग कही जाते हैं भी यार ये तो ही फलाने ने तो धमके ने तो गदार निकल गए गदार शब्द की वीरे परिभाषा समझ के आओ मेरा वीर। तो जे आप गदारा की लिस्ट फुलन लग जाइए तो थोड़ा मैं कहना थोड़े तो सह नहीं होना देख नहीं होना भी कौन कौन गदार है इतने ठीक है ना। जिड़ियाँ जोड़े लोग पंथ घकाते लोग उत्थे अतवादी कह के निकले ने। लाइव वीडियो दौरान सिद्धू मूसेवाले ने कहा कि वह मानसा के लोगों खड़ना चाहते हैं उन्होंने लिए ही वो सियासत चाहे ने उन्हें कहा कि जेकर किसी ने उन्होंने कोई सवाल करना है तो जिथे मर्जी जदों मर्जी उन्होंने पूछ सकता है। इस दे नाल ही मूसेवाले ने स्पष्ट किया कि हाँ जेकर कल नूं सरकार बनती है तो वह लोगों के काम नहीं करते फिर लोग उन्होंने माड़ा कह सकते हैं। किन्ने साल हो गए जिहड़े बंदे ने इस चीज़ से राजनीति की है रोटियां खाधियां ने सब तो वड्डे गदार उह ने ठीक है ना। मैं किसी की वह नहीं किसी मैं खिलाफ नहीं कह रहा किसी के मैं हक च नहीं जा रहा पर मैं थोड़ा इन्नी गल कहना भी पहला जाके क्लीयर योर फैक्ट्स हिस्टरी पढ़ो जाके ठीक है ना। तो दूजी गल असी इस सिस्टम के क्यों आए हैं कि यह दोबारे कदे चीज़ा ना हो ठीक है जे कुछ चंगे बंदे हो उस चीज़ा रोक सकन ठीक है तो वह चंगे तुम भी आ सकते हो आओ तुम सिस्टम क्लीयर करिए साफ करिए खड़ो वोटा के इलैक्ट होवो विधानसभा जाओ विधानसभा जाके गल करो भी भाई आ साडा मुद्दा साडा हक है करो हल ठीक है ना। बोतल लैके वोट पाउण नाल समाज नहीं सुधरता वीरे ना ही सोशल मीडिया से गालां कढ़ने नाल सुधरता तो ना ही उन्हां बंदियां नूं तुन के सुधरता जिहड़े इस चीज़ का उद्दा करते हैं ठीक है। कलाकार यार होर 20-30 ने जिन्हां दे 100-100 मिलियन गाने जाते वो क्यों नहीं आते अगला कहना यार मैं की लैना जे कोई बंदा आउंदा तो उन्हूं इस तरीके नाल ना देखा करो भी इहनूं कोई फेम की लोड़ है या कुछ होर लोड़ है फलाने थले लग गया धमके थले लग गया थले मैं तो परमात्मा ने लग्या होया मेरा वीर ठीक है उसने मेरे से उसने मैनू यह विधि बनाई है भी मैं जा रहा ठीक है मैं आपके लोगों वास्ते कुछ ना कुछ करना कला गाने के कह के भी साडा पिंड है साडा मानसा वो गल नहीं बनती मेरा भरा ठीक है ना। इत्थे हरेक बंदा कोशिश करता मेरी मैनू परमात्मा ने हरेक कोले फेम आउंदी हरेक ने फेम आपके टब्बर वास्ते वरती आपके परिवार वास्ते वरती जे मैं अपनी कमाई चो कुछ हिस्सा उधर वरतना चाहना तो मैं वरत लैन दो। बाकी जे कोई क्वेश्चन थोड़े दिमाग के एनी टाइम एनी वेयर जिते मर्जी खड़ा के पुछ लो हाँ कलू सरकार बनती है मैं बन के मतलब कुछ ना कर फिर थोड़ी गल सिर मत्थे भाई है ना ठीक है भी बाकी गलों का जवाब तो मैं बहस तो मैं सकता ही नहीं किसी चीज़ के भी ज वह सब सही जाना मैं कहना भी थोड़ा कुछ लगता भी है जो कुछ इदा आओ बैठो मेरे गल करो है ना। सो मेरा वीर इतने सारे बंदे चंगा चाहते हैं सुधार चाहते हैं ठीक है ना। कोई बंदा जो कोई चंकी चीज़ करने की कोशिश करता यार हूँ तुम ये ना करया करो भी हाँ यार तो फलाना हो गया धमका हो गया तो गदार हो गया ठीक है ना। उ थोड़ा क्वेश्चन ये इस करके पूछे भी 3 साल तुम सरकार बनाई थोड़ा तुम दसो गदार है कि नहीं है मैं तो कल ज्वाइन किए चल मैं तो गदार हाँ ठीक है ये हल नहीं है इस चीज़ का घट्टो घट जो तुम कुछ आप नहीं करना तो किसी बारे कुछ जो कर रहे हैं उन्होंने कर लैन उन्होंने ना रोको नहीं तो किसी ने हिम्मत ही नहीं करनी इधर आने की अगला कहना यार मेरे 4 पैसे बनते हैं इकट्ठे करके शो लाना पैसे फट के अपने घर जावा अपनी जिंदगी नज़ारे लवान मैं की लैना इन्हों तो ठीक है आपके कामों जो कि पहला भी सी करवा लेंगे सी ठीक है जे कुछ करने की कोशिश की है तो है ना पॉजिटिव रखिया करो सारा कुछ
ਬਾਕੀ ਕੋਈ ਦੂਜੀ ਗੱਲ ਮੈਂ ਜਿਹੜਾ ਲਾਈਵ ਹੋਇਆ ਮੈਂ ਕਿਸੇ ਨੂੰ ਕੁਛ ਇਹ ਕਹਿਣ ਦੀ ਕੋਈ ਯਾਨੀ ਕਿ ਮੈਂ ਆਪ ਜਿਹਾ ਪੋਜ਼ਿਟਿਵਿਟੀ ਕਰਨ ਦੀ ਜਾਂ ਕੁਛ ਹੋਰ ਜਾਂ ਸਫਾਈ ਦੇਣ ਵਾਸਤੇ ਨਹੀਂ ਹੋਇਆ। ਮੇਰਾ ਇੱਕ ਪਰਿਵਾਰ ਹੈ, ਮੈਂ ਸਿਰਫ ਉਹਨਾਂ ਨਾਲ ਗੱਲ ਕਰਨ ਵਾਸਤੇ ਲਾਈਵ ਹੋਇਆ, ਨਾ ਮੇਰਾ ਇਸ ਲਈ ਕੋਈ ਵੱਡਾ ਰੀਜ਼ਨ ਹੈ ਵੀ ਜਾਂ ਮੈਂ ਕੋਈ ਮੈਨੂੰ ਕੋਈ ਉਹ ਚਾਹੀਦਾ ਵੀ ਜਾਂ ਮੈਨੂੰ ਕੋਈ ਤੁਸੀਂ ਇਹ ਕਹਿ ਦੋਗੇ ਵੀ ਗਦਾਰ ਕਹਿ ਦੋਗੇ, ਗਦਾਰ ਜਾਂ ਨਾ ਜਾਂ ਕੁਛ ਮਾੜਾ ਕਹਿ ਦੋਗੇ, ਮੈਨੂੰ ਮੇਰੇ ਪਰਮਾਤਮਾ ਨੂੰ ਪਤਾ, ਮੇਰੇ ਲੋਕਾਂ ਨੂੰ ਪਤਾ, ਮੇਰੇ ਪਿੰਡਾਂ 'ਚ ਜਾ ਕੇ ਪੁੱਛੋ ਲੋਕਾਂ ਨੂੰ ਵੀ ਉਹ ਕਿੰਨੇ ਖੁਸ਼ ਨੇ। ਠੀਕ ਹੈ ਭਰਾ, ਅਸੀਂ ਆਪਦੇ ਲੋਕਾਂ ਨੂੰ ਜਿੱਥੋਂ ਉੱਠੇ, ਜਿੱਥੋਂ ਰੋਟੀ ਖਾਧੀ, ਜਿੱਥੋਂ ਪਲੇ ਵੱਡੇ ਹੋਏ ਹਾਂ, ਅਸੀਂ ਉਹ ਆਪਦੇ ਉੱਪਰ ਚੱਕਣੇ ਨੇ। ਠੀਕ ਹੈ ਨਾ, ਇੱਥੇ ਗੱਲਾਂ ਕਰਕੇ ਸੋਸ਼ਲ ਮੀਡੀਆ 'ਤੇ ਮੈਂ ਕਹਿੰਦਾ ਉਹ ਫਲਾਨਿਆਂ ਤੋਂ ਭੈ ਫੋ ਹੈ ਤਿਮਕਾ ਕਹਿ ਸਕਦਾ। ਠੀਕ ਹੈ, ਪਰ ਜਿੰਨੀਆਂ ਚੀਜ਼ਾਂ ਹੋਈਆਂ ਨੇ ਜ਼ਿੰਦਗੀ 'ਚ ਕਰਕੇ ਦਿਖਾਇਆ, ਠੀਕ ਹੈ, ਫਲੋਪ ਹੋ ਕੇ ਵੀ ਜਾ ਸਕਦਾ ਸੀ, ਫਲੋਪ ਹੋ ਕੇ ਵੀ ਹੁਣ ਇੱਧਰੋਂ ਗਾਣੇ ਚਲੋ ਹੱਟ ਕੇ ਚਲੋ ਹੁਣ ਇੱਧਰੋਂ ਪਲਟੀ ਮਾਰ ਲਈਏ, ਪਲਟੀ ਮਾਰਨ ਵਾਲਾ ਚੋਂ ਨਹੀਂ ਹੈਗੇ ਉਸਤਾਦ। ਜਿਹੜੀਆਂ ਚੀਜ਼ਾਂ ਗਲਤ ਹੋਈਆਂ ਨੇ ਉਹ ਪਹਿਲਾਂ ਵੀ ਗਲਤ ਕਿਹਾ, ਠੋਕ ਕੇ ਕਿਹਾ, ਅਤੇ ਅੱਗੇ ਵੀ ਗਲਤ ਕਹਿ ਦੇਣਾ ਵੀ ਆਹ ਠੋਕ ਕੇ ਗਲਤ ਹੈ, ਚਾਹੇ ਜੋ ਮਰਜ਼ੀ ਹੋਵੇ। ਠੀਕ ਹੈ ਨਾ, ਬਾਕੀ ਮੈਂ ਇਹੀ ਚੀਜ਼ ਆਪਣਾ ਕੋਸ਼ਿਸ਼ ਕਰੂੰਗਾ ਕੁਛ ਨਾ ਕੁਛ ਚੰਗਾ ਕਰਨ ਦੀ। ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ, ਮੇਰਾ ਵੀ ਥੋੜ੍ਹੀਆਂ ਜੋ ਵੀ ਹੈ ਸਿਰ ਮੱਥੇ ਹੈ। ਹਾਂ, ਸਤਿ ਸ਼੍ਰੀ ਅਕਾਲ। ਦੱਸਦੀ ਕਿ ਬੀਤੇ ਕੱਲ੍ਹ ਕਾਂਗਰਸ ਪਾਰਟੀ 'ਚ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਸ਼ਾਮਿਲ ਹੋਇਆ ਹੈ, ਜਿਸ ਨੂੰ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਅਤੇ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਵੱਲੋਂ ਪਾਰਟੀ 'ਚ ਸ਼ਾਮਿਲ ਕੀਤਾ ਗਿਆ ਹੈ ਅਤੇ ਉਹਨਾਂ ਦਾ ਕਾਂਗਰਸ ਪਾਰਟੀ ਵੱਲੋਂ ਸਵਾਗਤ ਵੀ ਕੀਤਾ ਗਿਆ ਹੈ। ਜਿਸ ਤੋਂ ਬਾਅਦ ਕਾਂਗਰਸ ਵਿੱਚ ਦੱਸਦੀ ਕਿ ਸਿੱਧੂ ਮੂਸੇਵਾਲਾ ਕਾਂਗਰਸ 'ਚ ਸ਼ਾਮਿਲ ਹੋਣ ਤੋਂ ਬਾਅਦ ਰਾਹੁਲ ਗਾਂਧੀ ਨੂੰ ਵੀ ਮਿਲਣ ਲਈ ਦਿੱਲੀ ਪਹੁੰਚਿਆ ਸੀ। ਬਿਊਰੋ ਰਿਪੋਰਟ, ਪੰਜਾਬੀ ਲੋਕ ਚੈਨਲ।